अफ्रीका का जोड़ा पिंडा ने सिर्फ औरत रही बंदे इतने अलाउड ही नहीं है इस पिंड जाना तो यह इन्हों घर बार है ये मिट्टी के घर बना के रख दी है हूँ मैं ये डर है खुशी का तो अच्छे चल जूगा कि मैनू नए भजा देन कट्ठिया हो गया पिंड चो वेखो भी रिपन तू जा इतों बहर है भी तेरा कोई कम नहीं क्योंकि जेडे ना कुछ घर इन्होंने जोड़ा ताजा ही गोहा लाया हुआ है सारा गाव रख दी है जिमें इतने कल्चर है कि नहीं है जी गाव रखने का एक बार फिर नवे ब्लॉक दे विच ते जगह हैगी है नॉर्थ कीनिया ते कीनिया दे पिंड घूम रहे असी ए निक्का जिहा के टाउन हैगा ते इत्थों असी अज चले आ एक पिंड देखण ओ पिंड जिथे सिर्फ फीमेल्स रहिंदियां सिर्फ औरतां अलाउड आ ओ पिंड च जिहड़ा बंदा कोई भी ओ पिंड च अलाउड नहीं हैगा हो सकदा मैनू भी ना अलाउड करन ते वैसे मैं ते खुशी दोने जा रहे हां देखदे हां किवें दा रहिंदा सफर सवेर दे वजे हुए है 9:30 कोई तो धुप इतने बहुत तिखी है डेजर्ट वाला एरिया सारा ये तो असी पहला करना ब्रेकफास्ट तो कुछ खा पी के फिर असी वो पिंड नूं जाणा हैगा आ एक बंदा मिले हैल्प करने के लिए जिवें तुहानूं पता बंदे मिल जाते हैं तो इन्हें लेना है 100-200 रुपया सारा राह दिखा देना इन्हें अर्चे दिस साइड ब्रेकफास्ट ब्रेकफास्ट फर्स्ट ब्रेकफास्ट हाँ ये भी है सही है टिकट बुक कराया उन्हें पहला ऐसे मटाटू जाते होंगे पिंड वाल तो हूँ कोई मटाटू देख रहे हैं जोड़ा सूँ मिलेगा तो वह पिंड तक छूगा पिंड का ना की है तो कितने जाओ तू मैं जो असी नेड़े पहुँच गए ना बिल्कुल उत्थे जाके तुम दस दूंगा तो पहले ट्रांसपोर्टेशन का देख लीए खाण पीण का देख लीए योजे इतने कुछ ये रेस्टोरेंट है ये न्यू बगदाद कीनिया च बगदाद का होटल न्यू बगदाद काउंटी होटल तो लो भी होटल चलते हैं देखते हैं कि कुछ इन्होंने खाने बगदाद वाले खाण पीण के लिए सानू मिल गया रोटी ते नाल बीनस ते नाल चाह बस योजा कुछ ही मिलता होंगे ढिड भरना होंगे किवें भी भर जे लो भी हुण देखते हैं कि मिलेगा सानू जिहड़ा मटाटू है यार बहुत टाइम लैंदा है मटाटू का वैसे पता कर लिया घट्टो घट्ट मटाटू इत्थों एक घंटा भरन चलूंगा हुण असी सोच रहे भी बड़ा बड़ा कर लिए बड़ा बड़ा बग जाए टैक्सी वाले भी आवाजा मरी जाते हैं यहोजा शहर है ये बंदा कर लिया अपना सो व्हाट्स योर नेम ब्रो हसन वाको ए नाम सानू लैके जाओ ओमोजा प्लेस ओके राइट ओके नाइस ए मान गया 1200 च ओके बैठो गए जी दोनों जने सफर साडा लंबा थोड़ा जा 60 किलोमीटर का बाई कहना तेल तूल भरा दी कीनिया च ना योजना गल्ला थोड़े नाल आम हो जांदियां ते एदा 1 सेकंड ब्रो टाई हरी अप ए इत्थे भाई एदा टायर है जिहड़ा पाड़ ही गया मतलब पंक्चर नहीं होया पाड़ गया टायर इहो जिहा जदों रेगिस्तान च कुछ बंदा एवें फस जांदा ना फिर बहुत औखा हुंदा वी आर वेटिंग हियर है ओके देख लो हुण सानू इत्थे इंतजार करना पऊगा इत्थे खड़ के इंतजार करदे आ ते चार पासे रेगिस्तान है गया कहना मैं टायर पवा के लिया पिंड चो तो जिथे तक निगाह जाती है थोड़ा कुछ नहीं दिखता देखो सारा रेगिस्तान कीनिया की जिहड़ी साइड ना असीं तुरे फिरदे आ ते इधर वसों बहुत घट हैगी ते रेगिस्तान ही रेगिस्तान है जिवें तुसीं देख रहे हो ना पिंडां वाला एरिया सारा है नॉर्थ कीनिया इहो जिही है ते घर बार दिखदे आ वैसे दूर दूर दिखदे आ ओह उत्थे घर है इक उत्थे घर दिखदा सानूं जे कोई ना मदद मिली फिर तो इत्थे पिंडां च इधर नूं जावांगे असीं तो कितने छां भी नहीं हैगी यार धुप इन्नी तिखी पैंदी है ना सानू ऐसा भी आह छां च खड़ जाने इतने तो इतने सारी वार्ड की हुई है कंडिया की असं जा भी नहीं सकते पर आले पासे नूं तो हुण देखते हैं सड़क वो सी वैसे जिहड़ी उपर जाती है वह सारा रोड जाता है खुशी किवें करांगे यार सानू ना यार ये भी डर है भी साडा जिहड़ा मोटरसाइकिल वाला कितने मुड़की ना आवे तो क्योंकि इत्थे अफरीका चाहे चलता रहिंदा गा पर बंदा ईमानदार लग्या गल्लां बातों तो मतलब इंग्लिश भी जानता सी गल्लां बातां सर ना वधिया करी गएगा लगता तो है नहीं भी भजूगा वापस आऊगा
ਤੇ ਉਮੀਦ ਤਾਂ ਇਹੀ ਹੈ ਵੀ ਵਾਪਸ ਆਊਗਾ। ਜੇ ਨਾ ਆ ਫਿਰ ਅਸੀਂ ਬਹੁਤ ਪੁੱਠੇ ਫਸਾਂਗੇ ਇੱਥੇ, ਕਿਉਂਕਿ ਅਸੀਂ ਨਾ ਜਿਹੜੇ ਏਰੀਏ 'ਚ ਜਿਹੜੇ ਪਿੰਡ ਜਾਣਾ ਸੀ ਬਿਲਕੁਲ ਵਿਚਾਲੇ ਖੜੇ ਹਾਂ, ਤੁਹਾਨੂੰ ਦਿਖਾਇਆ ਸੀ ਬਿਲਕੁਲ ਰਿਮੋਟ ਏਰੀਆ, ਕੋਈ ਆਵਾਜਾਈ ਨਹੀਂ, ਕੋਈ ਸ਼ਹਿਰ ਨਹੀਂ ਹੈਗਾ ਸਾਡੇ ਨੇੜੇ। ਹੁਣ ਸ਼ਹਿਰ ਤੋਂ ਅਸੀਂ 30-35 ਕਿਲੋਮੀਟਰ ਬਾਹਰ ਆ ਗਏ, ਦੇਖਦੇ ਹਾਂ ਬਾਕੀ ਕੀ ਬਣਦਾ। ਸਾਰਾ ਕੁਝ ਸਫ਼ਰ ਦਾ ਹਿੱਸਾ ਹੁੰਦਾ ਹੈਗਾ ਅਤੇ ਇਹ ਕੁਛ ਚੱਲਦਾ ਰਹਿੰਦਾ ਗਾ, ਖਾਸ ਕਰਕੇ ਇਹੋ ਜਿਹੇ ਇਲਾਕਿਆਂ 'ਚ ਆ ਕੇ ਤਾਂ ਕੀਨੀਆ ਵਗੈਰਾ 'ਚ। ਸਾਨੂੰ ਨਾ ਲਗਭਗ 1 ਘੰਟੇ ਤੋਂ ਉੱਪਰ ਹੋ ਗਿਆ ਉਹਦੀ ਵੇਟ ਕਰਦੇ ਨੂੰ, ਪਰ ਉਹ ਅਜੇ ਤੱਕ ਆਇਆ ਨਹੀਂ। ਹੁਣ ਅਸੀਂ ਸੋਚਿਆ ਵੀ ਜਿਹੜੇ ਆ ਘਰ ਨੇ ਨਾ ਆਲੇ ਦੁਆਲੇ, ਵੀ ਇਹਨਾਂ ਕੋਲੇ ਜਾ ਕੇ ਮਦਦ ਮੰਗਦੇ ਹਾਂ, ਸ਼ਾਇਦ ਇਹਨਾਂ ਕੋਲੇ ਕਿਸੇ ਬੋਡਾ ਬੋਡ ਵਾਲੇ ਦਾ ਜਾਂ ਟੈਟੂ ਵਾਲੇ ਦਾ ਨੰਬਰ ਹੋਵੇ ਤੇ ਸਾਨੂੰ ਹੈਲਪ ਕਰ ਦੇਣ। ਹੋ ਸਕਦਾ ਵੀ ਇਹਨਾਂ ਕੋਲੇ ਵੀ ਮੋਟਰਸਾਈਕਲ ਹੋਵੇ ਕੋਈ, ਜੇ ਇਹਨਾਂ ਕੋਲੇ ਮੋਟਰਸਾਈਕਲ ਹੋਇਆ ਇਹ ਸਾਨੂੰ ਸ਼ਹਿਰ ਤੱਕ ਡਰੌਪ ਕਰ ਦੇਣਗੇ, ਤੇ ਜਿਹੜਾ ਨੇੜੇ ਆ ਵੱਧ ਤੋਂ ਵੱਧ ਆਈਆਂ ਬਈ 1,000-1,500-2,000 ਰੁਪਈਆ ਲੈ ਲੈਣਗੇ, ਹਨਾ ਦੇਖਦੇ ਫਿਰ ਕਿਵੇਂ ਰਹੂਗਾ। ਖੁਸ਼ੀ ਨੇ ਤਾਂ ਉੱਪਰ ਦੀ ਨਾ ਉੱਪਰ ਵੀ ਪਾ ਰੱਖਿਆ, ਕਿਉਂਕਿ ਗਰਮੀ ਇੱਥੇ ਇੰਨੀ ਜ਼ਿਆਦਾ ਨਾ ਸਕਿਨ ਸਾੜ ਦਿੰਦੀ ਹੈ, ਸਿੱਧੀ ਪੂਰੀ ਤਿੱਖੀ ਧੁੱਪ ਇਹਦੇ ਨਾਲ। ਚੰਗਾ ਤਾਂ ਖੁਸ਼ੀ ਕਹਿੰਦੀ ਵੀ ਪਸੀਨਾ ਆਈ ਜਾਵੇ, ਪਸੀਨਾ ਪਰ ਇੱਥੇ ਆਉਂਦਾ ਨਹੀਂ ਹੈਗਾ। ਕਿਉਂ ਨਹੀਂ ਆਉਂਦਾ ਉਹਦਾ ਕਾਰਨ ਤੁਹਾਨੂੰ ਦੱਸਦਾ, ਕਿਉਂਕਿ ਇੱਥੇ ਆਪਣੇ ਵਾਲੀ ਇੰਡੀਆ ਵਾਲੀ ਗਰਮੀ ਨਹੀਂ ਪੈਂਦੀ, ਇੱਥੇ ਹੋਰ ਇੱਥੇ ਤਿੱਖੀ ਧੁੱਪ ਜਿਹੜੀ ਪੈਂਦੀ ਨਾ, ਮਤਲਬ ਉਹ ਸਕਿਨ ਹੀ ਫੂਕ ਦਿੰਦੀ ਹੈ ਅਤੇ ਤੁਹਾਨੂੰ ਪਰ ਪਸੀਨਾ ਨਹੀਂ ਆਊਗਾ। ਇਹਦੇ 'ਚ ਹੁਣ ਇਹ ਪ੍ਰੋਟੈਕਸ਼ਨ ਵੀ ਹੋ ਰਹੀ ਹੈ ਬੋਡੀ ਦੀ, ਅਤੇ ਗਰਮੀ ਮਤਲਬ ਧੁੱਪ ਤਿੱਖੀ ਪੈ ਨਹੀਂ ਰਹੀ ਅਤੇ ਸਿਰ ਵੀ ਤੱਪਣ ਲੱਗਦਾ ਇੰਨੀ ਤਿੱਖੀ ਧੁੱਪ। ਆਹ ਘਰ 'ਚ ਪਹੁੰਚੇ ਅਸੀਂ ਅਤੇ ਇਹਨਾਂ ਨੂੰ ਪੁੱਛੋ, ਹੈਲੋ ਹਾਉ ਆਰ ਯੂ ਮੈਂਬੋ, ਯੂ ਨੋ ਇੰਗਲਿਸ਼, ਯੂ ਡੋਂਟ ਨੋ? ਇਹ ਕਹਿੰਦਾ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਯੂਅਰ ਫਾਦਰ ਮਦਰ ਹੇਅਰ, ਯੂਅਰ ਪੇਰੈਂਟਸ? ਯਾਰ ਇਹ ਇੰਨਾ ਡਰਾਈ ਏਰੀਆ ਨਾ ਸਾਰਾ, ਅਜੇ ਪਾਣੀ ਨੂੰ ਵੀ ਤਰਸਦੇ ਆ ਲੋਕ, ਇੰਨਾ ਡਰਾਈ ਏਰੀਆ ਸਾਰਾ। ਅਸੀਂ ਤਾਂ ਜਿਹੜੇ ਪਿੰਡ 'ਚ ਜਾਣਾ ਸੀ ਉਹਦਾ ਵਿੱਚ ਹੀ ਰਹੂਗਾ, ਮੈਨੂੰ ਲੱਗਦਾ 'ਚ ਪਹੁੰਚਿਆ ਵੀ ਨਹੀਂ ਜਾਣਾ ਸਾਡੇ ਤੋਂ। ਇਹੋ ਜਿਹੇ ਘਰ ਬਾਰ ਆਏ ਇਹਨਾਂ ਦੇ ਘਰ, ਦੇਖੋ ਇਹੋ ਜਿਹੇ ਘਰ ਪਾ ਕੇ ਰੱਖਦੇ ਆ ਇਹ, ਦੇਖਦੇ ਹਾਂ। ਮੈਂ ਆਪਣੀ ਹੈਲਪ ਕੀ ਕਰਾਉਣੀ ਖੁਸ਼ੀ ਇੱਥੇ, ਇਹਨਾਂ ਕੋਲ ਸਾਨੂੰ ਤਾਂ ਐਂ ਸੀਗਾ ਵੀ ਇਹਨਾਂ ਕੋਲ ਕੁਛ ਹੋਊਗਾ ਅਤੇ ਇਹਨਾਂ ਕੋਲ ਹੁਣ ਮੋਟਰਸਾਈਕਲ ਵਗੈਰਾ ਪੁੱਛੇ ਨਹੀਂ। ਕੋਈ ਵੀ ਹੱਲ ਨਹੀਂ ਮਿੱਤਰੋ, ਸਿਰਫ ਤਾਂ ਸਿਰਫ ਇਹ ਹੈ ਇੰਤਜ਼ਾਰ, ਸ਼ਾਇਦ ਵੀ ਵਾਪਸ ਆ ਜਾਏ ਉਹ ਦੁਬਾਰਾ। ਪਤਾ ਨਹੀਂ ਬਈ ਵਾਪਸ ਉਸੇ ਸ਼ਹਿਰ ਗਿਆ ਉਹ ਜਿੱਥੋਂ ਅਸੀਂ ਅੱਜ ਚੱਲੇ ਸੀਗੇ, ਕਿਉਂਕਿ ਟਾਇਰ ਟਿਊਬ ਉਹਨੂੰ ਮਿਲੇ ਨਹੀਂ ਹੋਣੇ, ਅਤੇ ਇਹਨਾਂ ਨੂੰ ਸਾਡੀ ਲੈਂਗੁਏਜ ਦੀ ਵੀ ਨਹੀਂ ਸਮਝ ਆਉਂਦੀ ਵੀ ਅਸੀਂ ਕੀ ਕਹਿ ਰਹੇ ਇਹਨਾਂ ਨੂੰ। ਅਤੇ ਪਹਿਲਾਂ ਅਸੀਂ ਸੋਚਿਆ ਸੀਗਾ ਵੀ ਜਿਹੜੇ ਨੇੜੇ ਤੇੜੇ ਘਰ ਆ ਉਹਨਾਂ ਦੇ ਹੋਰ ਚਲੇ ਜਾਂਦੇ ਹਨਾ, ਉਹਨਾਂ ਦੇ ਪੁੱਛ ਲੈਂਦੇ, ਪਰ ਹੁਣ ਸਾਨੂੰ ਲੱਗਦਾ ਵੀ ਕਿਸੇ ਨੂੰ ਲੈਂਗੁਏਜ ਨਹੀਂ ਆਉਂਦੀ ਹੋਊਗੀ ਇੱਥੇ ਸਾਡੀ, ਇੰਗਲਿਸ਼ ਕਿਸੇ ਨਹੀਂ ਆਉਂਦੀ ਅਤੇ ਨਾ ਇੱਥੇ ਛਾਂ ਹੈਗੀ ਵੀ ਇੱਥੇ ਕਿਤੇ ਛਾਵੇਂ ਪੈ ਜਾਈਏ। ਅਤੇ ਹੁਣ ਅਸੀਂ ਸੋਚਿਆ ਸੜਕ 'ਤੇ ਜਾਂਦੇ, ਉੱਥੇ ਜਾ ਕੇ ਲਿਫਟ ਟਰਾਈ ਕਰਦੇ ਹਾਂ, ਲਿਫਟ ਮੰਗਦੇ ਹਾਂ ਅਤੇ ਫਿਰ ਅਸੀਂ ਸ਼ਾਇਦ ਅੱਗੇ ਤੱਕ ਪਹੁੰਚ ਸਕੀਏ। ਇੱਥੇ ਕਿਸੇ 'ਤੇ ਟਰੱਸਟ ਵੀ ਨਹੀਂ ਕਰ ਸਕਦੇ ਤਾਂ ਕਰਕੇ ਅਸੀਂ ਲਿਫਟ ਨਹੀਂ ਲੈਂਦੇ ਹੈ ਨਾ, ਵੀ ਕੀ ਪਤਾ ਕੋਈ ਫੋਨ ਖੋਲ੍ਹੇ। ਇਹੋ ਜਿਹੇ ਲੋਕ ਆ ਇੱਥੇ ਦੇ, ਨਾਈਸ ਓਕੇ। ਇਹ ਵੀ ਘੂਰਨ ਮਾਰ ਲੱਗਦਾ ਮੈਨੂੰ, ਐਸੀ ਕੁਛ ਪੁੱਛੂੰਗਾ ਇਹਨਾਂ ਨੂੰ, ਕੁਛ ਵੀ ਨਹੀਂ ਆਉਂਦਾ ਦਿਖਦਾ ਯਾਰ। ਦੂਰ ਦੂਰ ਤੱਕ ਸੜਕ ਦੇ ਕਿਨਾਰੇ ਆਇਆ ਸੀ ਮੈਂ ਕਿਹਾ ਕੀ ਆ ਲਿਫਟ ਟਰਾਈ ਕਰ ਲਈ, ਦੇਖੋ ਦੂਰ ਦੂਰ ਤੱਕ ਕੁਛ ਨਹੀਂ ਆਉਂਦਾ ਦਿਖਦਾ, ਖਾਲੀ ਪਈ ਹੈ ਸੜਕ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ ਸਾਰੀ ਖਾਲੀ ਹੈ। ਧੁੱਪ ਤੋਂ ਬਚਾ ਰਹੇ ਹਾਂ ਅਸੀਂ ਆਪਣੇ ਆਪ ਨੂੰ ਵੀ, ਕਿਵੇਂ ਨਾ ਕਿਵੇਂ ਧੁੱਪ ਤੋਂ ਬਚੇ ਰਹੀਏ, ਕਿਉਂਕਿ ਬਹੁਤ ਜਿਵੇਂ ਆਪਾਂ ਇਹ ਨਹੀਂ ਕਹਿ ਸਕਦੇ ਜੂਨ ਜੁਲਾਈ 'ਚ ਸਿਖਰ ਦੁਪਹਿਰਾਂ ਉਹ ਕੰਮ ਹੋਇਆ ਪਿਆ, ਤਿੱਖੀ ਧੁੱਪ ਡਿੱਗ ਰਹੀ ਹੈ ਐਣ, ਸੂਰਜ ਦੇਖੋ ਕਿਵੇਂ ਖੜਾ ਹੈਗਾ ਜਮਾਂ। ਪਿੰਡਾਂ 'ਚੋਂ ਨਾ ਜਿਹੜੇ ਆਪਾਂ ਦਰਖਤ ਪੱਟ ਦਿੰਦੇ ਹਾਂ ਇਹਨਾਂ ਦੀ ਕੀ ਕੀਮਤ ਹੁੰਦੀ ਹੈ ਇੱਥੇ ਆ ਕੇ ਪਤਾ ਲੱਗਦਾ ਹੈਗਾ। ਇਹੋ ਜਿਹੇ ਰੇਗਿਸਤਾਨ 'ਚ ਆ ਕੇ ਛਾਂ ਲੱਭਣੀ ਬਹੁਤ ਔਖੀ ਹੁੰਦੀ ਆ, ਦੇਖੋ ਹੁਣ ਇਹਦੀ ਛਾਂ ਹੀ ਸਾਡੇ ਲਈ ਸਾਰਾ ਕੁਛ, ਅਤੇ ਇੱਥੇ ਬਹਿੰਦੇ ਹਾਂ। ਹਾਂ ਹੁਣ ਐਂ ਲੱਗਣ ਲੱਗਿਆ ਵੀ ਠੀਕ ਆ, ਉਹ ਦੇਖੋ ਯਾਰ ਸੜਕ 'ਤੇ ਤੁਹਾਨੂੰ ਕੁਛ ਨਹੀਂ ਦਿਖਦਾ ਹੋਣਾ, ਮਸਾਂ ਕੋਈ ਟਰੱਕ ਮੋਟਰਸਾਈਕਲ ਆਉਂਦਾ, ਗੱਡੀਆਂ ਗੁੱਡੀਆਂ ਤਾਂ ਇੱਧਰੋਂ ਆਉਂਦੀ ਘੱਟ, ਅਤੇ ਦੇਖਦੇ ਹਾਂ ਇਹੋ ਜਿਹੇ ਟਰੱਕ ਜਾਂਦੇ ਹੈਗੇ। ਇਹ ਵੀ ਟਰਾਂਸਪੋਰਟੇਸ਼ਨ ਵਾਲੇ ਜਿਹੜੇ ਸਮਾਨ ਸਮੂਨ ਢੋਂਦੇ ਆ, ਇਥੋਪੀਆ ਦੇ ਬਾਰਡਰ ਨੂੰ ਜਾਂਦਾ ਸਿੱਧਾ ਸਿੱਧਾ, ਇੱਥੋਂ ਇਥੋਪੀਆ ਦਾ ਬਾਰਡਰ ਹੋਣਾ ਮੈਨੂੰ ਲੱਗਦਾ ਕੋਈ 400-500 ਕਿਲੋਮੀਟਰ ਹੋਣਾ। ਇਹ ਸਾਨੂੰ ਇੱਕ ਗੱਡੀ ਮਿਲੀ ਹੈ ਕਾਫੀ ਟਾਈਮ ਬਾਅਦ, ਓਕੇ ਬਸ ਥੈਂਕ ਯੂ ਬਾਏ ਬਾਏ। ਇਹਨਾਂ ਨੇ ਬਹੁਤ ਸਾਰੀ ਮਦਦ ਕੀਤੀ ਸਾਡੀ ਲੋਕਲ ਬੰਦੇ, ਅਤੇ ਇਹ ਸਾਨੂੰ ਹੁਣ ਅੱਗੇ ਜਿਹੜਾ ਅਗਲਾ ਸ਼ਹਿਰ ਆ ਉਹ ਉੱਥੇ ਤੱਕ ਉਤਾਰੂ, ਮਸਾਂ ਗੱਡੀ ਰੁਕੀ ਆ, ਓਕੇ ਲੈਟਸ ਗੋ। ਇਹੋ ਜਿਹੇ ਪਿੰਡ ਦੇਖਣੇ ਬਾਈ ਸੌਖੇ ਨਹੀਂ ਹੁੰਦੇ, ਅਤੇ ਬਹੁਤ ਔਖਾ ਹੁੰਦਾ ਗਾ ਇਹੋ ਜਿਹੀਆਂ ਥਾਵਾਂ 'ਤੇ ਪਹੁੰਚਣਾ। ਆਹ ਦਰਖਤ ਦੇ ਥੱਲੇ ਬੈਠੇ ਸੀ ਅਸੀਂ, ਸਾਡੇ 2-3 ਘੰਟੇ ਖਰਾਬ ਹੋ ਗਏ, ਸੋ ਫਾਈਨਲੀ ਦੁਬਾਰੇ ਨਿਕਲੇ ਹਾਂ, ਦੇਖਦੇ ਹਾਂ ਕਦੋਂ ਪਹੁੰਚਦੇ ਹਾਂ ਹੁਣ।
ਲਓ ਬਈ ਪਹੁੰਚ ਗਏ ਅਸੀਂ ਇੱਥੇ ਹੋਣਾ ਸੀਗਾ ਇਹ ਸ਼ਹਿਰ ਚ ਦਿਖਾਉਣੇ ਆ ਤੁਹਾਨੂੰ यार असी उन्होंने एवं भी नहीं कह सकते भी वह भज गया शायद उन्होंने टाइम वध लगता वा क्योंकि टायर पूरी तरह पाट गया सीगा जब पंक्चर होंदा फिर तो वह आ जाता इन्ने टाइम च हो सकता उन्होंने वापस उस टाउन जाना पाया हो जिथों असी सवेरे तुरे सीगे कुछ नहीं कह सकते यार बाकी ये नॉर्मल है अफरीका च जो तुम आओगे ना तो यह सारा कुछ चलता रहिंदा गा इत्थे ते साडे नाल कई बार हो कई बार मोटरसाइकलों के टायर पाटे है कई बार मटाटू खराब हो इतें गल ही घंटा दो घंटे आपके बद रख के चलिया कर लै भी हम पानी धानी लै लीए यार गर्मी इन्नी ज्यादा है ना इधरले पासे ना डेजर्ट है पूरा डेजर्ट इन्नी क गर्मी पैंदी है ना नाले ये विंटर सीजन है गा कीनिया का ता भी इन्नी गर्मी पैंदी है पानी लै लीए यार पानी बिना कोई गति नहीं इत्थे हद करना यो जी पानी इत्थे सब तो उत्तम है तो गांह जाके तो एक योजा एरिया भी आता है जिते कहते किसी टाइम पानी पिछे कतल हो जाते भी पानी पिछे लोग लुट लेंगे होर कुछ नहीं लुटते जितों की लंघते वैसे एरिया सेफ नहीं है ज्यों ज्यों असी अगे जावे इथोपिया बॉर्डर वालों तो सुनते हाँ भी पुराने टाइम च 20-30 साल पहला जिन्हों लुटते पानी लुटते लो जी पानी पीओ तो हूँ असं इतों बोडा बोडा पुछते हैं यार कोई दोबारा सड़क भी नहीं बनी हुई इधर असी पहुंच गए पिंड बिल्कुल जड़ा है फीमेल्स का पिंड है इतने सिर्फ वूमेन्स अलाउड है बहुत सुनिया पिंड बारे तो अच्छ देखते हैं योजे घर है कुछ पिंड का ना की इतिहास है तो वह आप इन्हों तो पुछांगे जड़िया इतनी फीमेल्स ने गिया तो वैसे मैं कुछ कुछ इतने बंदे दिख रहे है तो बहुत घट है पर पूरे नहीं है कम कार लिए आए ने जिमें शायद साढ़े नाल जिमें आ सू छाया इस तरह करके आए हो है ना तो पिंड की हाँ कलिया फीमेल्स रहनिया पिंड कीनिया का की दुनिया का मैं तो पहला पिंड मैं तो खुशी असी पहला पिंड देख रहे दुनिया का जोड़ा मतलब यहोजा पिंड है जिते सिर्फ फीमेल्स रहनिया जे ताे चो किसी ने कदे देखे तो दस दौ पर असी अज तक नहीं देखे योजा पिंड ये कुछ घर बार है तो आता शायद इन्होंने पशुओं पशुओं रहने बनाया हो वैसे जेडे घर है वो सामने वाले पास सारे घर तो इतने कुछ टूरिस्ट भी आए हुए यार होर फॉरनर्स आए हुए है इन पिंड देखने के लिए बहुत ही मशहूर है ये पिंड एक डॉक्यूमेंट्री भी बनी हुई है भी इतने सिर्फ फीमेल्स अलाउड है तो वो देवे आकार खड़ी है कुछ फॉरनर वो पिछले पास फिरते आए हुए तो इन्हों की शायद कुछ फीस भी होगी फ्री नहीं होगा मेरे ख्याल से हाँ जी 2000 रुपए फीस ओके तो फिर देखते हैं वो तो इन्होंने देनी पऊ पिंड देखना जो सारा इन्हों का पहला ना थानू घर दिखा दिए सारे पिंड के पिंड के घर किहोजे तो फिर तू इतों के जोड़े मतलब हैड है जो फीमेल है जिन्होंने पिंड बनाया पहली बार तो उन्होंने भी मिलावे तो योजे घर इन्हों जिमें कीनिया चा अफरीका च आप हम तक देखते आए हैं तो ये मिट्टी तो बने हुए है मिट्टी तो आ दरख्त तो जिमें अपने पूलिया के होर बने होंगे सी है ना तो वह जे घर बना के रखते हैं तो छोटे छोटे घर बने हुए है ये जिमें इनू लॉक लग्या हो वैसे वो साढ़े नाल आते हैं तो तुम अंदरों भी दिखावे कि योजे सरकार वालों इन्हों इंटरनेशनल उन्होंने वालों इन्हों मानता मिली हुई है इतने कल रहन की मतलब भी बुढ़िया कलिया रही है तो हूँ इन्हों जवाक होंगे है वैसे न्याणे भी फिरते हैं भी इन्हों जे घर आए कि रेंगे वो इन्हों पुछा आप सारा भी वह कितने रेंदे है तो एक आ घर आ गया देखो तो सामने वाले पास एक घर आ गया सारे घर का जो आर्टीटेक्चर है वो एको जहा आलमोस्ट तो बहुत सारिया जड़िया इंटरनेशनल ऑर्गेनाइजेशन ने गियाँ वह भी इतने काम कर दी है
ਤੇ ਜਿਵੇਂ ਉੱਥੇ ਫੈਂਸ ਵਾਸ਼ ਜਿਹੜੀ ਆ ਫੈਂਸ ਹੈਗੀ ਵੀ ਇਹ ਡੋਨੇਟ ਕੀਤੀ ਆ ਕਿਸੇ ਨੇ, ਉੱਥੇ ਲਿਖਿਆ ਵੁਲਫ ਸਿਟਫੂੰਗ, ਉਹਨਾਂ ਨੇ ਜਰਮਨੀ ਦੀ ਇਹ ਕੋਈ ਕੰਪਨੀ ਉਹਨਾਂ ਨੇ ਡੋਨੇਟ ਕੀਤੀ ਹੈਗੀ। ਕਿਤੋਂ ਕਿਤੋਂ ਨਾ ਯਾਰ ਆਪਣੇ ਪੰਜਾਬ ਦੇ ਪਿੰਡਾਂ ਵਰਗਾ ਲੱਗਦਾ ਇਹ, ਅਤੇ ਜਿਵੇਂ ਆ ਪਹਾੜੀ ਕਿੱਕਰਾਂ ਇਹ ਆਪਣੇ ਹੁੰਦੀਆਂ ਸੀਗੀਆਂ ਸ਼ਾਇਦ, ਪਤਾ ਨਹੀਂ ਤੁਸੀਂ ਦੇਖੀਆਂ ਹੋਣਗੀਆਂ ਤੁਹਾਡੇ 'ਚ ਬਹੁਤੇ ਨੇ ਜਾਂ ਨਹੀਂ। ਮਾਲਵੇ 'ਚ ਤਾਂ ਸਾਡੇ ਵਾਧੂ ਹੁੰਦੀਆਂ ਸੀਗੀਆਂ, ਮੇਰੇ ਬਚਪਨ 'ਚ ਮੈਂ ਬਹੁਤ ਸਾਰੀਆਂ ਇਹ ਪਹਾੜੀ ਕਿੱਕਰਾਂ ਦੇਖਦਾ ਰਿਹਾ, ਹੁਣ ਤਾਂ ਪਰ ਖਤਮ ਹੋ ਗਈਆਂ। ਅਤੇ ਇਹਨਾਂ 'ਤੇ ਤੁੱਕੇ ਲੱਗਦੇ ਹੁੰਦੇ ਸੀ, ਤੁੱਕਿਆਂ ਦਾ ਚਾਰ ਪੈਂਦਾ ਹੁੰਦਾ ਸੀਗਾ, ਇਹਨਾਂ 'ਤੇ ਪਤਾ ਨਹੀਂ ਹੈਗੇ ਜਾਂ ਨਹੀਂ। ਅਤੇ ਕੁਛ ਘਰ ਮਤਲਬ ਪੱਕੇ ਵੀ ਬਣੇ ਹੋਏ ਇੱਥੇ, ਜਿਵੇਂ ਆਹ ਘਰ ਆ ਤੁਹਾਨੂੰ ਦਿਖ ਰਿਹਾ ਹੋਣਾ, ਇਹ ਇੱਥੇ ਪੱਕਾ ਬਣਿਆ ਹੋਇਆ ਹੈਗਾ। ਯਾਰ ਕੀਨੀਆਂ 'ਚ ਨਾ ਜਿਹੜੀ ਲਾਈਫ ਹੈ ਪਿੰਡਾਂ ਦੀ ਜਾਂ ਹੋਰ ਬਹੁਤ ਹਾਰਡ ਹੈ। ਵੈਸੇ ਤਾਂ ਚਲੋ ਫੀਮੇਲ ਵਾਲਾ ਪਿੰਡ ਹੈ ਵੀ ਇੱਥੇ ਇਕੱਲੀਆਂ ਔਰਤਾਂ ਰਹਿੰਦੀਆਂ, ਇਸ ਤੋਂ ਬਿਨਾਂ ਜਿਹੜੇ ਸਾਰੇ ਇੱਥੇ ਪਿੰਡ ਹੈ ਇਹੋ ਜਿਹੇ ਆਰਕੀਟੈਕਚਰ ਹੈਗਾ। ਅਤੇ ਤੁਸੀਂ ਦੇਖੋ ਕਿੰਨੇ ਇਹ ਗਰਮੀ 'ਚ ਇੱਥੇ ਕਿਵੇਂ ਰਹਿੰਦੇ ਆ, ਕੋਈ ਬਿਜਲੀ ਨਹੀਂ, ਕੋਈ ਪਾਣੀ ਨਹੀਂ। ਜਿਹੜਾ ਪਾਣੀ ਲਿਆਉਂਦੇ ਨੇ ਇਹੋ ਜਿਹੀਆਂ ਜਿਵੇਂ ਉਹ ਕੈਨੀ ਪਈ ਹੈ, ਢੋਲੀਆਂ ਪਈਆਂ, ਇੱਥੋਂ ਦੂਰੋਂ ਦੂਰੋਂ ਇਹਨਾਂ ਨੂੰ ਪਾਣੀ ਭਰਨ ਜਾਣਾ ਪੈਂਦਾ ਹੈਗਾ। ਅਤੇ ਆਪਾਂ ਏ ਸੀ ਲਾ ਕੇ ਵੀ ਅੱਜ ਆਪਾਂ ਨੂੰ ਚੈਨ ਨਹੀਂ ਹੈਗੀ ਨਾ ਆਪਾਂ ਕਹਿੰਦੇ ਯਾਰ। ਅਤੇ ਆਪਣੇ ਕੋਲ ਸਾਰੀਆਂ ਸਹੂਲਤਾਂ ਪੰਜਾਬ 'ਚ। ਅਤੇ ਇੱਥੇ ਦੇਖ ਲਓ ਇਹਨਾਂ ਨੇ ਮੇਲਾ ਦਾ ਮਿੱਟੀ ਦਾ ਲੇਪ ਨਾ ਇਹ ਇੰਨਾ ਵੱਡਾ ਉੱਪਰ ਤਾਂ ਲਾਉਂਦੇ ਆ ਅਤੇ ਵੀ ਗਰਮੀ ਨਾ ਹੋਵੇ, ਹੈ ਨਾ ਖੁਸ਼ੀ, ਤਾਂ ਹੀ ਲਾਉਂਦੇ ਹੋਣਗੇ, ਹੈ ਨਾ ਵੀ। ਹਾਂ ਬਹੁਤ ਮੋਟੀ ਪਰਤ ਹੈ ਮਿੱਟੀ ਦੀ, ਹੈ ਨਾ, ਸ਼ਾਇਦ ਇਸੇ ਕਰਕੇ ਲਾਈ ਹੋਊ ਇਹ ਵੀ ਇਹਦੇ ਅੰਦਰ ਜਿਹੜੀ ਸੂਰਜ ਦੀ ਤਪਸ਼ ਹੈ ਜਿਹੜੀ ਗਰਮੀ ਹੈ ਇੰਨੀ, ਅਤੇ ਉਹ ਅੰਦਰ ਨਾ ਜਾਵੇ, ਅੰਦਰੋਂ ਇਹ ਠੰਡਾ ਰਹੇ। ਅਤੇ ਇਹਨਾਂ 'ਚ ਗਲੀਆਂ ਛੱਡੀਆਂ ਹੋਈਆਂ ਥੱਲੇ, ਮਤਲਬ ਹਵਾ ਪੈਣ ਨੂੰ ਵੀ ਹਵਾ ਕ੍ਰੋਸ ਹੁੰਦੀ ਰਹੇ, ਬੰਦ ਨਾ ਰਹੇ। ਜਿਹੜੇ ਨਾ ਕੁਛ ਘਰ ਆ ਇਹਨਾਂ 'ਤੇ ਜਿਹੜਾ ਤਾਜ਼ਾ ਹੀ ਗੋਹਾ ਲਾਇਆ ਹੋਇਆ, ਇਹ ਸਾਰਾ ਗਾਵਾਂ ਰੱਖਦੀਆਂ, ਜਿਵੇਂ ਇੱਥੇ ਕਲਚਰ ਹੈ ਕੀਨੀਆਂ 'ਚ ਗਾਵਾਂ ਰੱਖਣ ਦਾ। ਅਤੇ ਇਹ ਗਾਵਾਂ ਜਿੱਥੇ ਇੱਥੇ ਜ਼ਿਆਦਾ ਜਿਹੜਾ ਘਰ ਖਰਾਬ ਹੁੰਦਾ ਨਾ, ਅਤੇ ਉੱਥੇ ਨਵਾਂ ਗੋਹਾ ਦੇ ਲੇਪ ਕਰਕੇ, ਨਵਾਂ ਗੋਹਾ ਮਤਲਬ ਲਾ ਕੇ, ਅਤੇ ਦੁਬਾਰਾ ਉਹਦੀ ਰਿਪੇਅਰ ਇਸੇ ਤਰ੍ਹਾਂ ਹੀ ਕੀਤੀ ਜਾਂਦੀ ਹੈ। ਜਿਵੇਂ ਆਪਣੇ ਪੁਰਾਣੇ ਪੰਜਾਬ 'ਚ ਖੱਚੇ ਘਰ ਆਪਾਂ ਪਹਿਲਾਂ ਰੱਖਦੇ ਹੁੰਦੇ ਸੀ, ਉਸੇ ਤਰ੍ਹਾਂ ਇੱਥੇ ਘਰ ਰੱਖਦੇ ਇਹ। ਨਿਆਣਾ ਖੜਾ ਮਿਲ ਗਿਆ, ਹੈਲੋ ਹਾਉ ਆਰ ਯੂ, ਹਾਉ ਆਰ ਯੂ, ਫਾਈਨ, ਨੋ ਇੰਗਲਿਸ਼। ਅਤੇ ਵੈਸੇ ਯਾਰ ਨਾ ਯਾਰ ਲਾਈਟਾਂ ਲੂਟਾਂ ਉਹ ਕੁਛ ਲੱਗੀਆਂ ਹੋਈਆਂ, ਸ਼ਾਇਦ ਉਹ ਵੀ ਗਵਰਨਮੈਂਟ ਨੇ ਜਾਂ ਕਿਸੇ ਸੰਸਥਾ ਨੇ ਲਵਾਈਆਂ ਹੋਈਆਂ, ਸੋਲਰ ਸਿਸਟਮ ਹੈਗਾ। ਨਿਆਣੇ ਘਰੇ ਦੇਖਣ ਨੂੰ ਇਕੱਲੇ ਮਿਲ ਰਹੇ ਆ, ਫੀਮ ਬਾਕੀ ਸਾਰੇ ਜ਼ਿਆਦਾਤਰ ਘਰਾਂ ਦੇ ਜਿੰਦੇ ਲੱਗੇ ਹੋਏ ਆ, ਜਿਵੇਂ ਇਹਦੇ ਲੋਕ ਲੱਗਿਆ ਪਿਆ ਨਾ, ਸ਼ਾਇਦ ਕੰਮ ਕੁੰਮ 'ਤੇ ਗਈਆਂ ਹੋਣਗੀਆਂ ਜਿਹੜੀਆਂ ਇੱਥੋਂ ਦੀਆਂ ਔਰਤਾਂ ਹੋਣਗੀਆਂ। ਅਤੇ ਹੁਣ ਇੱਥੋਂ ਆਪਾਂ ਕਿਸੇ ਫੀਮੇਲ ਨੂੰ ਨਾਲ ਲੈਂਦੇ ਹਾਂ, ਅਤੇ ਇਹਨਾਂ ਦੇ ਕੰਮ ਕਾਰ ਕੀ ਆ, ਅਤੇ ਬਾਕੀ ਰਹਿਣ ਸਹਿਣ ਕੀ ਆ, ਕਿਵੇਂ ਪਿੰਡ ਉਹ ਹੋਇਆ, ਉਹ ਸਾਰਾ ਕੁਛ ਇਹਨਾਂ ਨੂੰ ਪੁੱਛਦੇ ਹਾਂ। ਅਤੇ ਘਰ ਬਾਰ ਸੀ ਜਿਹੜੇ ਮੇਨ ਮੈਨੂੰ ਸਨ, ਸਾਰੇ ਤੁਹਾਨੂੰ ਦਿਖਾਉਂਦੇ, ਨਾਲੇ ਆਪਾਂ ਕੋਸ਼ਿਸ਼ ਕਰਾਂਗੇ ਅੰਦਰੋਂ ਘਰ ਦਿਖਾਵਾਂਗੇ ਤੁਹਾਨੂੰ, ਹੈ ਨਾ। ਅਤੇ ਉਹਨਾਂ ਨਾਲ ਲੈਣੇ ਵੀ ਇਕੱਲੀਆਂ ਕਿਉਂ ਰਹਿੰਦੀਆਂ ਉਹ। ਵਾਟ ਯੂਅਰ ਨੇਮ? ਕ੍ਰਿਸਟੀਨ। ਸੋ ਫਸਟ ਕੁਐਸਚਨ ਇਜ਼ ਦੈਟ ਵਾਈ ਫੀਮੇਲਸ ਲਿਵ ਹੇਅਰ ਲਾਈਕ ਅਲੋਨ? ਹੀ ਸੈਡ ਵਾਈ ਯੂ ਲਿਵਿੰਗ ਹੇਅਰ ਅਲੋਨ? ਇਜ਼ ਇਟ ਸੇਫ ਫਾਰ ਯੂ? ਇਹਨਾਂ ਨੇ ਦੱਸਿਆ ਵੀ ਜਿਹੜੀਆਂ ਇੱਥੇ ਲੇਡੀਜ਼ ਇਕੱਲੀਆਂ ਰਹਿੰਦੇ ਨੇ ਉਹਦਾ ਕਾਰਨ ਇਹ ਹੈ ਕਿ ਉਹ ਸਾਰੀਆਂ ਜਿਵੇਂ ਡਿਵੋਰਸੀ ਨੇ, ਤਲਾਕ ਹੋਇਆ ਹੈ। ਅਤੇ ਮੈਂ ਪੁੱਛਿਆ ਸੀ ਵੀ ਜੇ ਮਤਲਬ ਬੰਦੇ ਇੱਥੇ ਨਹੀਂ ਰਹਿੰਦੇ ਤਾਂ ਬੱਚੇ ਕਿੱਥੋਂ ਆਏ ਨੇ? ਉਹ ਕਹਿੰਦੇ ਵੀ ਜਦੋਂ ਬੁੜੀਆਂ ਨੇ ਜਿਹੜੀਆਂ ਔਰਤਾਂ ਤਲਾਕ ਹੋ ਕੇ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਬੱਚੇ ਵੀ ਹੁੰਦੇ ਨੇ, ਸੋ ਉਹੀ ਇਹ ਬੱਚੇ ਨੇ। ਇਹ ਕਹਿੰਦੇ ਅਸੀਂ ਲੜਾਈ ਤੋਂ ਇੰਨਾ ਅੱਕ ਚੁੱਕੇ ਹਾਂ ਬੰਦਿਆਂ ਦੀ ਤੋਂ ਵੀ, ਤਾਂ ਕਰਕੇ ਅਸੀਂ ਇਕੱਲੀਆਂ ਰਹਿਣਾ ਪਸੰਦ ਕਰਦੇ ਹਾਂ। ਅੱਛਾ, ਜਿੰਨੀਆਂ ਵੀ ਮਤਲਬ ਸੋਸਾਇਟੀ 'ਚ ਆਲੇ ਦੁਆਲੇ ਉਹ ਹੁੰਦੀਆਂ ਫੀਮੇਲਸ, ਸੈਪਰੇਟ ਨੇ ਸਾਰੀਆਂ, ਡਿਵੋਰਸ ਹੋਇਆ ਹੈ, ਕਿਉਂਕਿ ਇੱਕ ਇਹਨਾਂ ਦੇ ਵਿੱਚ ਇਹ ਵੀ ਕਲਚਰ ਹੈ ਨਾ ਵੀ ਇਹਨਾਂ ਦੇ ਬਿਨਾਂ ਵਿਆਹ ਤੋਂ ਵੀ ਬੱਚੇ ਹੋ ਜਾਂਦੇ ਨੇ, ਸੋ ਮੋਸਟ ਆਫ ਲੇਡੀਜ਼ ਮਤਲਬ ਸੈਪਰੇਟਡ ਹੀ ਨੇ। ਅੱਛਾ, ਜਿਹੜੀਆਂ ਨੇ ਫਿਰ ਦੁਬਾਰੇ ਕਦੇ ਵਿਆਹ ਨਹੀਂ ਕਰਾਉਣਾ ਜਾਂ ਦੁਬਾਰੇ ਬੰਦਿਆਂ ਨਾਲ ਰਹਿਣਾ ਨਹੀਂ, ਉਹ ਇੱਥੇ ਆ। ਇਹਨੂੰ ਮੈਂ ਪੁੱਛਿਆ ਵੀ ਇੱਥੇ ਪੂਰੇ ਕੀਨੀਆਂ 'ਚੋਂ ਜਾਂ ਪੂਰੇ ਰੀਜਨ 'ਚੋਂ ਕਿਤੋਂ ਵੀ ਆ ਸਕਦੀਆਂ? ਹਾਂ ਹਾਂ, ਇਹਨੇ ਮੈਨੂੰ ਦੱਸਿਆ ਸਾਰੇ ਡਿਫਰੈਂਟ ਕਬੀਲਿਆਂ ਦੀਆਂ ਲੇਡੀਜ਼, ਜਿਹੜੀ ਮਰਜ਼ੀ ਜਿਹੜੀ ਵੀ ਮਤਲਬ ਸੈਪਰੇਟਡ ਹੈ ਅਤੇ ਦੁਖੀ ਆ ਉਹਦੇ ਘਰ ਵਾਲੇ ਤੋਂ ਇੱਥੇ ਆ ਕੇ ਰਹਿ ਸਕਦੀ ਹੈ। ਅੱਛਾ, ਫਿਰ ਉਹਨੂੰ ਘਰ ਕਿਵੇਂ ਮਿਲੂਗਾ? ਫਿਰ ਕਹਿੰਦੇ ਵੀ ਅਸੀਂ ਇੱਥੇ ਇੱਕ ਗਰੁੱਪ ਬਣਾਉਂਦੇ ਹਾਂ, ਫਿਰ ਅਸੀਂ ਇਕੱਠੀਆਂ ਹੋ ਕੇ ਕੰਮ ਕਰਦੇ ਹਾਂ, ਜਿਵੇਂ ਜਵੈਲਰੀ ਦਾ ਕੰਮ ਕਰਦੇ ਹਾਂ, ਫਿਰ ਇਹਨੂੰ ਰੋਡ 'ਤੇ ਜਾ ਕੇ ਸੇਲ ਕਰਦੇ, ਇਹੀ ਇਹਨਾਂ ਦਾ ਇਨਕਮ ਹੈ। ਜਿਹੜਾ ਇਹਨਾਂ ਦਾ ਮੇਨ ਅਰਨਿੰਗ ਦਾ ਸੋਰਸ ਹੈਗਾ ਅਤੇ ਉਹ ਇਹਨਾਂ ਦੀ ਇਹ ਜਵੈਲਰੀ ਹੈਗੀ, ਇਹ ਜਵੈਲਰੀ ਖੁਦ ਤਿਆਰ ਕਰਦੀਆਂ ਨੇਗੀਆਂ। ਯੂ ਮੇਡ ਦਿਸ ਬਸ ਯੂਅਰਸੈਲਫ? ਓਕੇ, ਐਂਡ ਯੂ ਸੇਲ ਇਟ, ਯੂ ਅਰਨ ਇਟ, ਯੂ ਅਰਨ ਦੀ ਮਨੀ? ਓਕੇ ਓਕੇ ਓਕੇ, ਇਨਕਮ ਸੋਰਸ, ਦਿਸ ਇਜ਼ ਯੂਅਰ ਮੇਨ ਸੋਰਸ ਆਫ ਦੀ ਇਨਕਮ, ਦੀ ਦਿਸ ਵਨ? ਮੇਕਿੰਗ, ਓਕੇ ਓਕੇ, ਮੇਕਿੰਗ ਜਵੈਲਰੀ। ਕੈਨ ਵੀ ਸੀ ਯੂਅਰ ਹਾਊਸ ਫਰੋਮ ਇਨਸਾਈਡ? ਥੈਂਕ ਯੂ। ਹੁਣ ਇਹਨਾਂ ਦਾ ਅਸੀਂ ਘਰ ਦੇਖਣਾ ਗਾ ਅੰਦਰਲੇ ਪਾਸੇ, ਕਿ ਇਹਨਾਂ ਦਾ ਘਰ ਕਿਹੋ ਜਿਹਾ ਹੁੰਦਾ, ਕਿਵੇਂ ਰਹਿੰਦੇ ਇਹ। ਦੇਖ ਲਓ ਯਾਰ, ਪਹਿਲਾਂ ਇਹੋ ਜਿਹਾ ਦੇਖਿਆ, ਨਹੀਂ ਆਏ ਤਾਂ ਦੇਖਿਆ ਸੀਗਾ ਵੀ ਤਲਾਕ ਹੋ ਜਾਂਦਾ ਜਾਂ ਹੋਰ ਅਲੱਗ ਰਹਿਣ ਲੱਗ ਜਾਂਦੇ ਨੇ। ਇਹਨਾਂ ਨੇ ਪਿੰਡ ਹੀ ਅਲੱਗ ਬਣਾ ਰੱਖਿਆ ਵੀ ਜੇ ਤਲਾਕ ਹੋ ਗਿਆ ਤਾਂ ਪਿੰਡ ਅਲੱਗ ਬਣਾ ਲਓ।
ਘਰ ਇਹਨਾਂ ਦੇ ਇਹੋ ਜਿਹੇ ਹੁੰਦੇ ਆ ਦੇਖੋ ਤੇ ਜਿੱਥੇ ਰਹਿੰਦੇ ਸਨ ਦੇ ਬੈੱਡ ਬੁੱਡ ਕੁਛ ਨਹੀਂ ਲੱਗਿਆ ਹੋਇਆ ਆਈ ਥਿੰਕ ਦਿਸ ਇਜ਼ ਐਨੀਮਲ ਸਕਿਨ ਨਾ ਯੂ ਯੂਜ਼ਿੰਗ ਫॉर द ਮੈਟਰ ਸੀ ਯਾ ਯੂ ਸੇਡ ਗੋਟ ਸਕਿਨ ਐਂਡ ਆਲਸੋ ਕਾਉ ਸਕਿਨ ਆਲਸੋ ਅ ਮੈਟਰਸ ਓਕੇ ਓਕੇ ਸੋ ਐਟ ਦ ਟਾਈਮ ਵੈਨ ਇਟ ਕੇਮ ਟੂ ਸਲੀਪ ਵੀ ਯੂਜ਼ਡ ਦ ਹੈਪਰ ਸਾਈਡ ਬਿਕੋਜ਼ ਇਟ ਇਜ਼ ਸੌਫਟ ਇਹ ਕਹਿੰਦੇ ਆ ਸਕਿਨ ਹੈ ਕੀ ਜਾਨਵਰਾਂ ਦੀ ਤੇ ਅਸੀਂ ਇਹਦੀ ਸੌਂ ਜਾਂਦੇ ਆ ਕਹਿੰਦੇ ਇਟ ਇਜ਼ ਟੂ ਪ੍ਰੀਵੈਂਟ ਫਰ ਦ ਡਸਟ ਓਕੇ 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 ਦੈਟਸ ਵਾਈ ਵੈਨ ਯੂ ਵਾਂਟ ਟੂ ਸਲੀਪ ਦੈਨ ਯੂ ਰੀਪਲੇਸ ਦ ਸਾਈਡ ਯਾ ਯੈਸ ਇਹ ਕਹਿੰਦੇ ਇਹ ਮਤਲਬ ਜਾਨਵਰਾਂ ਦੀ ਖੱਲ ਤੇ ਸੌਂਦੇ ਹੈ ਹਾਊ ਮਨੀ ਫੀਮੇਲ ਹਾਊ ਮਨੀ ਲੇਡੀ ਯੂ ਸਲੀਪ ਇਨ ਵਨ ਹਾਊਸ ਸੋ ਲਾਈਕ ਦੈਟ ਦੇ ਬਿਗ ਹਾਊਸ ਯਾ ਦੇ ਥਰੀ ਲੇਡੀ ਸਲੀਪ ਬਿਕੋਜ਼ ਵੀ ਡੋਨਟ ਹੈਵ ਇਨਫ ਹਾਊਸਸ ਫॉर ਹਾਲ ਆਫ ਅਸ ਸੋ ਥਰੀ ਲੇਡੀ ਸਲੀਪ ਦਿਸ ਹਾਊਸ ਬਟ ਨੋਰਮਲੀ ਸੰਬੂਰ ਹਾਊਸਸ ਇਟ ਹੈਵ ਟੂ ਰੂਮਸ ਓਕੇ ਬਿਗ ਵਨ ਫॉर ਦ ਵਿਜ਼ਿਟਰਸ ਐਂਡ ਆਲਸੋ ਬਿਗ ਚਿਲਡਰਨ ਇਟਸ ਅ ਸੰਬਰੂ ਇਟਸ ਅ ਸੰਬਰੂ ਰੀਜ਼ਨ ਯਾ ਯਾ ਓਕੇ ਸੋ ਦ ਸੈਕੰਡ ਰੂਮ ਇਟ ਇਸ ਫॉर ਮਮ मतलब फ्रेंडशिप हो जाती है मतलब अपने आप नूं सेफ समझदियां जां व्याह करा लैंदियां दुबारे जदों उन्हां नूं लगदा कि मैं इस नाल सेफ हां तां चली जांदे ने बट जे उन्हूं नहीं सेफ फील हुंदा उह वापस भी आ सकदे ने कहिंदे असीं वेलकम करदे आं दुबारा भी वापस आउण ते हुण 38 नहीं है ना हुण 38 ने वध भी जांदियां ने ते घट भी जांदियां ने एक तरह दे नाल यार मतलब इन्हां दा सिस्टम बनाया है मैनूं इह लगदा भी सेफ साइड है ना जिवें जिहड़ी जिवें अपने बजुर्गां नूं सांभण लई हुंदा है जिवें अपने विधवा आश्रम भी हुंदा शायद हां विधवा आश्रम हुंदे ने बस उस तरह करके उवें पिंड हैगा इन्हां दा बाहरले पासे चलीए हुण जिहड़ा इह पिंड है ना इह मतलब संबारू लैंगुएज बोलते हैं जिवें कीनिया दे विच अलग अलग लैंगुएज सीगियां ना जिवें मसाई होगी तो सवाहिली होगी तो इन्हों का संबारू है रीजन भी संबारू पैंदा जिन्ना भी नॉर्थ कीनिया इथोपिया के बॉर्डर के नाल लगता है ये सारा संबारू लैंगुएज बोलता है तो इन्हों का जिहड़ा पिंड स्टार्ट करन दा मेन कारण सीगा 1990 दे नेड़े तेड़े कहिंदे आ एक फीमेल सीगी तो उहदा नाम सीगा रैबिका ते ओ मतलब अपने हक्कां दे लई लड़ी ते ओनू मतलब सारियां फीमेल्स लई लड़ी असल च ओह भी जिहड़े इक औरतां दे हक हुंदे आ हना अलग तों भी ओह सानू मिलने चाहीदे ओह पहला पहली लेडी सी जिहड़ी ओह कल्ले ही रहना जी ने इन्हां दे दसण अनुसार भी पहला साडे औरतां दे अत्याचार बहुत हुंदे ने तां करके उहने फाइट कीती सी मतलब ओह कल्ली रहना उहने स्टार्ट कीता हौली हौली उहदे नाल दो तिन होर औरतां रलियां ते फिर हौली हौली करके पूरा पिंड बन गया हुण इह पूरे पिंड च मतलब कल्लियां औरतां ही रहिंदियां हैगियां गोको है बई गोको दा मतलब हुंदा इहनां च ग्रैंड मां इहनां दे बजुर्ग माता इह पुराने होणगे हाउ ओल्ड शी इहनूं कड़ा 70 सो व्हेन यू स्टार्ट टू लिव दिस प्लेस शी डोंट नो My question is, I want to ask when she started to live in this place. She has now 22 years in this village. 22 years. 22 years now in this village. Now she is safe here. She feels safe. Malay to sa aare ne? Okay. Okay. It's nice. Eh, bajurg ne ithe 22 saal ho gaye na, ithe rehnde han. ਗੱਲ ਪੁੱਛਣੀ ਇਹ ਪਾਣੀ ਤਾਣੀ ਕਿੱਥੋਂ ਲਿਆਉਂਦੇ ਮਤਲਬ ਰਹਿਣ ਦਾ ਖਾਣ ਪੀਣ ਦਾ ਚੱਲ ਇਹਨਾਂ ਨੂੰ ਇਹਦਾ ਮਤਲਬ ਪੈਸਿਆਂ ਤੋਂ ਆ ਜਾਂਦਾ ਹੋਣਾ ਹਨਾ ਹੀ ਸੈਡ ਵੇਅਰ ਯੂ ਬ੍ਰਿੰਗ ਦਾ ਡਰਿੰਕਿੰਗ ਵਾਟਰ ਸੋ ਹੀ ਗੋ ਟੂ ਦ ਰਿਵਰ ਟੂ ਫਿਸ਼ ਦੇਅਰ ਵਾਟਰ ਫਰਮ ਓਕੇ ਓਕੇ ਰਿਵਰ ਯਾ ਯੂ ਆਰ ਡਰਿੰਕਿੰਗ ਰਿਵਰ ਵਾਟਰ ਯਾ ਇਟਸ ਪਿਊਰੀਫਾਈ ਸੋ ਸਮ ਟਾਈਮਸ ਇਟ ਇਸ ਦ ਉਤਾ ਇਸ ਫਲੋਪ ਅਪ ਸੋ ਵੀ ਕੇਮ ਟੂ ਦ ਬ੍ਰਾਂਡ ਵਨ ਸੋ ਵੀ ਕੇਮ ਟੂ ਕੁਕ ਇਟ ਅੰਟਿਲ ਦ ਡਸਟ ਇਸ ਸਿੰਕ ਓਕੇ ਓਕੇ ਫਸਟ ਟੂ ਬੋਇਲ ਆਫਟਰ ਬੋਇਲਿੰਗ ਦੈਨ ਯੂ ਡਰਿੰਕ Okay. यार बड़ा औखा है ना यूजिंग इन कुकिंग बहुत औखा है भाई ਤੁਸੀਂ ਮਤਲਬ ਇਹ ਦੇਖੋ ਦਰਿਆ ਦਾ ਪਾਣੀ ਕਹਿੰਦੀ ਆ ਵੀ ਲਿਆਉਨੇ ਉਹਨੂੰ ਉਬਾਲਦੇ ਆ ਪਹਿਲਾਂ ਉਹ ਪਾਣੀ ਵਰਤਦੇ ਆ ਲਈ ਵੀ ਆਪਾਂ ਉਹੀ ਯੂਜ਼ ਕਰਦੇ ਦਰਿਆ ਦਾ ਪਾਣੀ ਵਰਤਦੇ ਸੋ ਹਾਊ ਫਾਰ ਰਿਵਰ ਫਰਮ ਹੇਅਰ ਇਟ ਇਜ਼ ਨਾਟ ਫਾਰ ਅਵੇ ਬਟ ਇਟ ਇਜ਼ ਸੈਡ ਆਲਸੋ ਫਾਰ ਅਸ ਟੂ ਗੋ ਆਊਟਸਾਈਡ ਦ ਵਿਲੇਜ ਬਿਕੋਜ਼ ਵੀ ਆਰ ਫਾਰ ਦ ਮੈਨ ਹਾਊ ਮਨੀ ਆਵਰਸ ਲਾਈਕ ਯੂ ਰੀਚ ਥੇਅਰ ਟੂ ਗੋ ਟੂ ਦ ਰਿਵਰ ਇਟ ਟੇਕ ਓਨਲੀ ਆਵਰ One hour. Yeah. Pani. So, how you bring in the like cane something? How you bring? Cooking.
20 कंटेनर्स यू आर इन द बैक ਟੋਹੀ ਤੇ ਲੱਦ ਕੇ ਜਿਵੇਂ ਸਾਡੇ ਨਾ ਕਿੱਟ ਪਾਈ ਹੋਈ ਹੈ ਖੁਸ਼ੀ ਨੇ ਟੋਹੀ ਤੇ ਲੱਦ ਕੇ ਲਿਆਉਂਦੇ ਆ ਕਹਿੰਦੇ ਕਿੰਨੇ ਹਾਊ ਮੈਨੀ ਕੰਟੇਨਰਸ ਫਾਰ ਦੀ ਵਨ ਫੀਮੇਲ ਵਨ ਲੇਡੀ 20 ਯਾ 20 ਲੀਟਰਸ 20 ਲੀਟਰ ਪਾਣੀ ਕਹਿੰਦੇ ਇਥੋਂ 1 ਘੰਟਾ ਜਾਣ ਦਾ 1 ਘੰਟਾ ਆਉਣ ਦਾ 2 ਘੰਟੇ ਚ ਇਹ 20 ਲੀਟਰ ਪਾਣੀ ਦਾ ਭਰ ਕੇ ਲਿਆਉਂਦੀਆਂ ਤੇ ਫੇਰ ਸਰਵਾਈਵ ਕਰਦੇ ਬਹੁਤ ਕਿਉਂਕਿ ਬਾਹਰ ਫਿਰ ਬੰਦੇ ਹੁੰਦੇ ਆ ਮਤਲਬ ਅਸੀਂ ਇੱਥੇ ਹੀ ਰਹਿਣਾ ਪਸੰਦ ਕਰਦੇ ਨਾ ਪਰ ਸਾਡੇ ਲਈ ਪਾਣੀ ਲਿਆਉਣਾ ਔਖਾ It's too hot. It's very hot. Yeah. Yeah. Okay, thank you. You are very brave, like brave ladies. So, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ 'ਚ ਅਸੀਂ ਪਹੁੰਚੇ ਸੀਗੇ ਅਮੋਜ਼ਾ ਅਮੋਜ਼ਾ ਕਰਕੇ ਪਿੰਡ ਦਾ ਨਾਮ ਹੈ ਤੇ ਬਾਕੀ ਤੁਹਾਨੂੰ ਦੱਸਤਾ ਸੀਗਾ ਕਿਹੜਾ ਟਾਊਨ ਇਹਨੂੰ ਨੇੜੇ ਪੈਂਦਾ ਹੈਗਾ ਜਦੋਂ ਤੁਸੀਂ ਨਾਇਰੋਬੀ ਤੋਂ ਇਥੋਪੀਆ ਦੇ ਬਾਰਡਰ ਵੱਲ ਮਾਰਸਾਬੇਟ ਇੱਕ ਸਿਟੀ ਪੈਂਦਾ ਤੇ ਟਾਊਨ ਅਸਲ 'ਚ ਛੋਟਾ ਜਿਹਾ ਜਦੋਂ ਤੁਸੀਂ ਉੱਧਰ ਨੂੰ ਜਾਓਗੇ ਤਾਂ ਤੁਹਾਨੂੰ ਰਸਤੇ 'ਚ ਇਹ ਪਿੰਡ ਮਿਲੂਗਾ ਵਧੀਆ ਲੱਗਿਆ ਇੱਥੇ ਆ ਕੇ ਵਧੀਆ ਦੇਖਿਆ ਰਸਤੇ ਦਾ ਜਿਹੜਾ ਐਕਸਪੀਰੀਅੰਸ ਸੀ ਥੋੜ੍ਹਾ ਜਿਹਾ ਇੱਥੇ ਤੱਕ ਪਹੁੰਚਣ ਦਾ ਉਹ ਖਰਾਬ ਰਿਹਾ ਬਾਕੀ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਬਾਕੀ ਸਫ਼ਰ 'ਚ ਸਾਰੀਆਂ ਚੀਜ਼ਾਂ ਪੋਸੀਬਲ ਹੁੰਦੀਆਂ ਸਫ਼ਰ ਸਾਰਾ ਕੁਛ ਚੱਲਦਾ ਰਹਿੰਦਾ ਹੈ ਨਾ ਸੋ ਮਿਲਦੇ ਆਪਾਂ ਫਿਰ ਕੀਨੀਆਂ ਦੇ ਪਿੰਡਾਂ ਤੋਂ ਹਜੇ ਇਹ ਜਿਹੜਾ ਇਲਾਕਾ ਪੂਰਾ ਇਹਦੇ 'ਚ ਅਸੀਂ 3-4 ਦਿਨ ਹੋਰ ਰਹਿਣਾ ਇਹ ਸਾਰੇ ਏਰੀਏ 'ਚ ਐਕਸਪਲੋਰ ਕਰਦੇ ਰਹਿਣਾ ਕੀਨੀਆਂ ਦੇ ਪਿੰਡ ਅਤੇ ਇੱਥੋਂ ਦਾ ਆਲਾ ਦੁਆਲਾ ਕਿਉਂਕਿ ਤੁਸੀਂ ਵੀ ਬਹੁਤ ਕਹਿੰਦੇ ਸੀਗੇ ਕਿ ਜਿਹੜੇ ਅਫਰੀਕਾ ਦੇ ਪਿੰਡ ਹੈ ਨਾ ਤੇ ਸਾਰੇ ਪਿੰਡ ਤੁਹਾਨੂੰ ਦਿਖਾਉਣੇ ਇੱਥੋਂ ਦਾ ਕਲਚਰ ਕਿਹੋ ਜਿਹਾ ਕਿਉਂਕਿ ਅਲੱਗ ਅਲੱਗ ਤਰ੍ਹਾਂ ਦੇ ਅਲੱਗ ਅਲੱਗ ਪਿੰਡ ਹੈ ਇੱਥੇ ਤੇ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ ਹੋਰ ਵੀ ਟ੍ਰਾਈਬਸ ਕੋਲ ਜਾਵਾਂਗੇ ਉਹਨਾਂ ਦੇ ਪਿੰਡ ਦੇਖਾਂਗੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ ਸਤਿ ਸ਼੍ਰੀ ਅਕਾਲ ਰੱਬ ਰਾਖਾ